ਬੜੀਆਂ ਗੱਲਾਂ ਹੋਈਆਂ। ਮਜੀਠੀਆ ਸਾਹਿਬ ਨੇ ਮੇਰੇ ਬਾਰੇ ਬੜਾ ਕੁਛ ਬੋਲਿਆ। ਐਕਚੁਲੀ ਭੌਂਤਰ ਗਿਆ, ਬਹੁਲਾ ਗਿਆ, ਹੀ ਇਜ਼ ਰੈਟਲਡ। ਦਿਖਾਉਂਦਾ ਹੈ ਜਿਵੇਂ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦਾ। ਕਹਿੰਦੇ ਜਦੋਂ ਹਨੇਰੀ ਗਲੀ ਦੇ ਵਿੱਚੋਂ ਕੋਈ ਨਿਆਣਾ ਲੰਘਦਾ ਨਾ, ਜਦੋਂ ਉਹਨੂੰ ਡਰ ਲੱਗਦਾ ਉਹ ਸੀਟੀਆਂ ਵਜਾਉਂਦਾ। ਇਹ ਉਵੇਂ ਹੀ ਸੀਟੀਆਂ ਵਜਾ ਰਿਹਾ। ਹੀ ਡਜ਼ ਨੋਟ ਨੋ ਦੀ ਫੈਕਟਸ। ਨਵਜੋਤ ਸਿੰਘ ਸਿੱਧੂ ਦਾ ਇਹਦੇ 'ਚ ਕੀ ਲੈਣਾ ਦੇਣਾ? ਇਹ ਤਾਂ ਨਵਕਿਰਨ ਸਿੰਘ, ਨਵਕਿਰਨ ਸਿੰਘ ਨੇ ਸਿਵਲ ਰਿਟ ਪਟੀਸ਼ਨ ਪਾਈ ਹਾਈ ਕੋਰਟ 'ਚ। ਮੈਂ ਤੁਹਾਨੂੰ ਪੂਰਾ ਇਹਦਾ ਉਹ ਦੱਸ ਦਿਆਂ, ਉਹਦਾ ਨੰਬਰ ਦੱਸ ਦੇਣਾ ਤੁਹਾਨੂੰ ਮੈਂ। ਸਿਵਲ ਰਿਟ ਪਟੀਸ਼ਨ, ਕੱਲ੍ਹ ਨੂੰ ਗਲਤੀ ਨਾ ਹੋ ਜਾਵੇ, 20359-2013। ਔਰ ਉਹ ਸਬਮਿਟ ਕਰਦੀ ਹੈ, ਆਈ ਵਿਲ ਰੀਡ ਇਟ। ਜਿਹੜੀ ਨਵਕਿਰਨ ਜੀ ਜਿਹੜੇ ਹਿਊਮਨ ਰਾਈਟਸ ਨਾਲ ਵੀ ਜੁੜੇ ਹੋਏ ਆ, ਅੱਛਾ, ਉਹਨਾਂ ਨੇ ਜਿਹੜੀ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਕਿਸੇ ਵੀ ਪਾਰਟੀ ਦੇ ਹੋਣ। ਜਿਹੜਾ ਬੰਦਾ ਇਹੋ ਜਿਹਾ ਸਟੈਪ ਲੈਂਦਾ, ਉਹ ਸ਼ਰਧਾ ਦਾ ਪਾਤਰ। ਜ਼ਰੂਰੀ ਨਹੀਂ ਵੀ ਪਾਰਟੀਆਂ ਇੱਕ ਦੂਜੇ ਨਾਲ ਉਵੇਂ ਲੜੀ ਜਾਣ, ਕਿਸੇ ਮੁੱਦੇ ਦੇ ਉੱਤੇ ਸਾਂਝਾ ਵੀ ਹੋ ਸਕਦਾ। ਨਸ਼ੇ ਦੇ ਮੁੱਦੇ ਦੇ ਉੱਤੇ ਸਾਂਝੇ ਹੋਣੇ ਚਾਹੀਦੇ ਸਾਰੇ, ਟੈਰਰਿਜ਼ਮ ਦੇ ਮੁੱਦੇ ਦੇ ਉੱਤੇ ਸਾਂਝੇ ਹੋਣੇ ਚਾਹੀਦੇ ਹੈ। ਡੋਂਟ ਕ੍ਰਿਟੀਸਾਈਜ਼ ਜਸਟ ਫੋਰ ਦ ਸੇਕ ਆਫ ਕ੍ਰਿਟੀਸਿਜ਼ਮ, ਕਈ ਵਾਰ ਉਹ ਹੋ ਜਾਂਦਾ। ਇਸ ਕਰਕੇ ਮੈਂ ਆਦਰ ਕਰਦਾ ਉਹਨਾਂ ਦਾ, ਸਨਮਾਨ ਕਰਦਾ ਨਵਕਿਰਨ ਜੀ ਦਾ। ਉਹਨਾਂ ਦੀ ਜਿਹੜੀ ਸਿਵਲ ਰਿਟ ਪਟੀਸ਼ਨ ਸੀ, ਕੋਰਟ ਨੇ ਡਾਇਰੈਕਸ਼ਨ ਦਿੱਤੀ, ਔਰ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ ਐਂਡ ਸਬਮਿਟਸ, ਉੱਪਰੋਂ ਹੀ ਪੜ੍ਹ ਕੇ ਸੁਣਾ। ਐਟ ਦਿਸ ਜੰਕਚਰ ਸ਼੍ਰੀ ਨਵਕਿਰਨ ਐਡਵੋਕੇਟ ਰੈਫਰਸ ਟੂ ਦ ਕੰਟੈਂਟਸ ਆਫ CM number 15916 of 2017 in CWP civil writ petition jehdi main naam ditta hai and submits that the STF is obliged to objectively look into the allegations contained therein and appraise the court ne hidayat di, appraise the court as to whether or not there is any substance in these allegations. Court ne further ਡਾਇਰੈਕਸ਼ਨ ਦਿੱਤੀ ਹੈ। ਕੀ ਡਾਇਰੈਕਸ਼ਨ ਦਿੱਤੀ ਹੈ? ਇਨ ਦਿਸ ਰਿਗਾਰਡ ਹੀ ਸਬਮਿਟਸ ਦੈਟ ਦੀ STF ਡਰੱਗਸ ਨੀਡਸ ਟੂ ਕੋਆਰਡੀਨੇਟ ਵਿਦ ਸ਼੍ਰੀ ਨਿਰੰਜਨ ਸਿੰਘ, ਡਿਪਟੀ ਡਾਇਰੈਕਟਰ, ਡਾਇਰੈਕਟਰੇਟ ਟੂ ਇਨਫੋਰਸਮੈਂਟ ਜਲੰਧਰ, ਐਂਡ ਪ੍ਰੋਸੀਡ ਔਨ ਦੀ ਬੇਸਿਸ ਆਫ ਇਨਫੋਰਮੇਸ਼ਨ ਐਜ ਮੇ ਬੀ ਸ਼ੇਅਰਡ ਬਾਈ ਦੀ ਇਨਫੋਰਸਮੈਂਟ ਡਾਇਰੈਕਟਰ ਸ਼੍ਰੀ ਅਨੁਪਮ ਗੁਪਤਾ, ਲਰਨਡ ਸੀਨੀਅਰ ਕਾਉਂਸਲ ਰਿਪ੍ਰੈਜੈਂਟਿੰਗ ਸ਼੍ਰੀ ਨਿਰੰਜਨ ਸਿੰਘ, ਡਿਪਟੀ ਡਾਇਰੈਕਟਰ ਇਨਫੋਰਮਸ ਦੈਟ ਅ ਡਿਟੇਲਡ ਨੋਟ ਇਨ ਅ ਸੀਲਡ ਕਵਰ has been submitted to the court, aur oh share ho sakda Niranjan Singh ji di jehdi information si sealed lifafe ditti hai ohnu tusi STF de naal share kar sakde ho, eh written hai sir. Te ki Niranjan Singh ji ne jo keha hai, je main us tonu dassan halan waliyan gallan kehi, ohne keha hai aa phir vi padh ke suna dena tonu. Shri Niranjan Singh has recorded the statements of certain persons and disclosed the complicity of Bikram Singh Majithia in the drug trade as he has been providing vehicles and gunmen to the international drug mafia, namely Satpreet Singh Satta. Un satte naal photo main kichhi hai, mera naam leo hai, meri wife di gal karda hai. Oh bhai, je tu satte naal reh sakda hai, main apni ghar wali naal ja nahi sakda aa sakda. ਵਟ ਐਨ ਇਡੀਓਟਿਕ ਸਟੇਟਮੈਂਟ ਦੈਟ ਇਜ਼, ਮੇਰੀ ਅਰਧਾਂਗਣੀ ਦੇ ਨਾਲ ਮੈਂ ਨਹੀਂ ਫਿਰ ਸਕਦਾ, ਤੂੰ ਸੱਤੇ ਨਾਲ ਰਾਤ ਨੂੰ ਸੌ ਸਕਦਾ ਹੈ? ਨੇਮਲੀ ਸਤਪ੍ਰੀਤ ਸਿੰਘ ਸੱਤਾ, ਪਰਮਿੰਦਰ ਸਿੰਘ ਪਿੰਡੀ ਐਂਡ ਅਮਰਿੰਦਰ ਸਿੰਘ ਲਾਡੀ, ਹੂ ਵੈਨ ਟਰੈਵਲਡ ਫਰੋਮ ਅਬਰੋਡ ਯੂਜ਼ ਟੂ ਸਟੇ ਐਟ ਦੀ ਰੈਜੀਡੈਂਸ ਆਫ ਬਿਕਰਮ ਸਿੰਘ ਮਜੀਠੀਆ ਐਂਡ ਟਰੈਵਲ ਇਨ ਹਿਸ ਆਫੀਸ਼ੀਅਲ ਵਹੀਕਲਸ
and used to enjoy the security of official gunmen provided to Bikram Singh Majithia. ਹੁਣ ਇਹ 'ਚ ਮੇਰਾ ਕੀ ਲੈਣ ਦੇਣਾ ਬਾਈ? ਹੁਣ ਇਹਨੂੰ ਡਰ ਪੈ ਗਿਆ ਬਈ ਕੈਪਟਨ ਸਾਹਿਬ ਨੇ ਇੱਕ ਓਨੈਸਟ ਪੁਲਿਸ ਅਫਸਰ ਦੀ ਡਿਊਟੀ ਲਾ ਦਿੱਤੀ ਔਰ ਉਹ ਬਿਲਕੁਲ ਇੰਟੈਗਰਿਟੀ ਵਾਲਾ। ਹੁਣ ਇਹਨੂੰ ਡਰ ਇਹ ਕਿਤੇ ਪ੍ਰੋਬ ਫਿਰ ਦੁਬਾਰਾ ਉਹਨੂੰ ਨਾ ਦੇ ਦੇਣ, ਡਰ ਤਾਂ ਆ ਇਹਨੂੰ ਵੀ ਕਿਤੇ ਪ੍ਰੋਬ ਹਰਪ੍ਰੀਤ ਸਿੱਧੂ ਨੂੰ ਨਾ ਦੇ ਦੇਣ। ਹੁਣ ਕਹਿੰਦਾ ਐਸਟਰੇਂਜਡ ਮੇਰਾ ਕਜ਼ਨ, ਜੇ ਤੈਨੂੰ ਇੰਨਾ ਹੀ ਫਿਕਰ ਸੀ ਤਾਂ ਕੋਰਟ 'ਚ ਜਾ ਕੇ ਕਹਿੰਦਾ ਮੇਰਾ ਐਸਟਰੇਂਜ ਕਜ਼ਨ ਹੈ, ਉਦੋਂ ਕਿਉਂ ਬੋਲਿਆ ਤੂੰ? ਬੁਖਲਾਇਆ ਇਸ ਕਰਕੇ ਕਹਿੰਦਾ, ਕਿਤੇ ਤਾਂ ਕਹੀ ਜਾਂਦਾ ਫੈਬਰੀਕੇਟਡ, ਕਿਤੇ ਕਹਿੰਦਾ ਲੀਕ, ਜਾਂ ਤਾਂ ਫੈਬਰੀਕੇਟਡ ਆ ਜਾਂ ਲੀਕ ਹੈ, ਦੋਵੇਂ ਤਾਂ ਹੋ ਨਹੀਂ ਸਕਦੀਆਂ। ਇਹ ਦੇਰ ਇਜ਼ ਅ ਪੈਰਾਡੋਕਸ ਇਨ ਇਸ ਸਟੇਟਮੈਂਟ। ਅਤੇ ਰਿਪੋਰਟ ਲੀਕ ਦੀ ਕਿਹੜੀ ਗੱਲ ਹੈ, ਤੂੰ ਕੋਰਟ ਦੇ ਬਾਰੇ ਕਿਉਂ ਬੋਲਦਾ? ਜੇ ਕੋਰਟ ਨੇ ਮੇਰੇ 'ਤੇ ਕੋਗਨੀਸੈਂਸ ਲੈਣੀ ਹੋਊਗੀ ਲੈ ਲੂ। ਭਾਈ ਕੋਰਟ ਨੇ ਤਾਂ ਡਾਇਰੈਕਸ਼ਨ ਦੇ ਦਿੱਤੀ ਔਰ ਜਿਹੜੀ ਹਰਪ੍ਰੀਤ ਸਿੱਧੂ ਨੇ ਰਿਪੋਰਟ ਸਬਮਿਟ ਕੀਤੀ ਔਨ ਦੀ ਆਰਡਰਸ ਆਫ ਦੀ ਆਨਰੇਬਲ ਕੋਰਟ, ਉਹ ਕੀ ਕਹਿੰਦੀ ਹੈ? ਲਾਸਟ ਪੇਜ ਪੜ੍ਹ ਦਿੰਦਾ। ਐਜ ਪਰ ਦ ਫਾਈਂਡਿੰਗਸ ਇਹਦੇ 'ਚ ਮੇਰਾ ਕੀ ਲੈਣ ਦੇਣਾ? ਐਜ ਪਰ ਦੀ ਫਾਈਂਡਿੰਗਸ ਪ੍ਰਾਈਮਾ ਫਸ਼ਾਈ ਦੇਰ ਇਜ ਸਫੀਸ਼ੈਂਟ ਐਵੀਡੈਂਸ ਔਨ ਰਿਕਾਰਡ ਟੂ ਫਰਦਰ ਇਨਵੈਸਟੀਗੇਟ ਦੀ ਰੋਲ ਆਫ ਸ਼੍ਰੀ ਬਿਕਰਮ ਸਿੰਘ ਮਜੀਠੀਆ ਔਨ ਰਿਗਾਰਡਸ ਦੀ ਐਲੀਗੇਸ਼ਨਸ ਮੇਡ ਇਨ ਐਪਲੀਕੇਸ਼ਨ ਅੰਡਰ ਇਨਕੁਆਇਰੀ।